ट्रिपल जी पेश करते हैं सत श्री अकाल दोस्तो, मैं थोड़ा अपना चाचा बिशना ते बहुत ही प्यारा प्रोग्राम लेके हाजिर हाँ जी। साढ़े वेड़े अज शिरकत की है जी उस फनकार ने, उस गायक ने जिन्हों के गीत तुसी अज भी सुनते हो, यानी कि मेरी मुराद जनाब बूटा मुहम्मद जी। बहुत बहुत मेहरबानी। सब तो पहला मैं शुक्रगुजार हाँ साढ़े वेड़े, अज मैं भावें थोड़े वेड़े बच्चे आया पर मैं ए महसूस होया कि मैं अपने विड़े के अपने घर के जिम्मे परिवार के बैठे हाँ, अज उ महसूस होया तो मैं इंज ही लगता कि वाकई ये विड़ा हो फिर यहोजा विड़ा हो जिते पुरानी याद ना सारा कुछ जुड़िया हो। सही गल है जी। अज साढ़े इस प्रोग्राम के असी करांगे विरसे दी गल्लां, संगीत दी गल्लां ते पाजी के जीवन बारे गल्लां करांगे। तो सब तो पहला मैं पूछना चाहना जी पाजी तुहाडे अपने तुहाडे बेटा जी ने। हाँ जी, ये मेरा बेटा सुल्तान मुहम्मद और मेरा एक बेटा है तो एक बेटी भी है, तो ये तो परिवार का मसला है। हाँ जी, एक बेटा और एक बेटी है। हाँ। व्याहे हो? नहीं अजे अजे नहीं। ये भी थोड़ा थोड़ा फन है जी, कॉमेडी है। तो भाजी होना दे बेटा जी भी है, बेटी जी भी है और उन्होंने वाइफ भी ने और सारा परिवार अज साढ़े कोल ने और स्टूडियो च सिर्फ साढ़े कोल इस टाइम भाजी होनी बूटा मुहम्मद जी और उन्होंने बेटा जी बैठे ने, तो इन्हां नाल ही गलबात करांगे। तो मैं थोड़ा पूछना चाहना जी, सवाल है जी दो चार। तो सब तो पहला मैं पूछना चाहना संगीत बारे भी, अज के संगीत च ते पुराने संगीत च की फर्क है? देखो, संगीत कदे भी ना पुराना हुंदा ते ना कदे नवां हुंदा। एक पुराने किसी विद्वान ने कहा सी कि आलम दुनिया में कोई चीज़ नई नहीं होती, आलम दुनिया में कोई चीज़ नई नहीं होती लेकिन अंदाजे ब्याह उसे नया बना देता है। क्या बात है जी, क्या बात है। और गल मसला इस गल दा है कि हर युग दे विच चेंजिंग आंदियां, मतलब कदे भी जो पंजाबी फोक की गल आती है जिमें असी फोक तो शुरू हुए हैं तो बहुत सारे होर भी कलाकार ने, पुराने जिहड़े कलाकार ने फोक तो शुरू हुए है और अज का युग भी बहुत अच्छा है और ये डिफरेंस जरूर आया, फर्क जरूर आया। और मैं एक गल भाजी सोची है जी, जो पुराने जिहड़ा संगीत हुंदा सी, वैसे तुसी जिद्दां दस्सिया संगीत कदे पुराना नहीं हुंदा जी, पर अज की गायकी च बड़ा फर्क आ गया। जिवें कि पहला जिहड़ा संगीत हुंदा सी ओह हारमोनीयम दे नाल, तूंबी दे नाल, ढोलक दे नाल, है ना, ते अज साडा जिहड़ा म्यूजिक हो गया सारा कंप्यूटराइज हो गया, थोड़ा वेस्टर्न दा जिहड़ा काफ़ी प्रभाव पै गया वो इस करके भी है करके जिहड़ी साडी यंगस्टर पीढ़ी है, नौजवान है, उन्होंने थोड़ा टेस्ट जिहड़ा फिर वो मिलना लग पिया। जिवें असी कह सकते हैं कि यूके की रिकॉर्डिंग हुंदी है, ठीक है ना जी, तो गोरियां दी जिहड़ियां बहुत सारियां बीट्स हैगियां आ, वो बीट जिहड़ियां आ वह बीट्स के उत्ते साडे जिहड़े नौजवान लग गए आ, तां कि अज दी जिहड़ी नवीं पीढ़ी है उन्हां नूं भी पंजाबी गाने सुनाउण वास्ते इहदा सहारा जिहड़ा लिया सारे भरावां ने। मैं कहिंदा कि ये भी पॉजिटिव गल है, लेकिन फर्क इन्ना क्या है जिहड़ा मैं छोटा जिहा दस भी दिंदा चाचा जी कि फर्क इन्ना क्या है कि पहला उस्तादा दे कोल सिखदे सी फिर गाना शुरू करदे सी, हुण पहला ना बना लैंदे आ ते फिर सिखना शुरू करदे। सही गल कही है जी, क्योंकि अज दी गायकी च पुरानी गायकी च यही फर्क रह गया। और मैं एक सवाल हो रहा जी, चाहे चार पांच गल मेरा सवाल बारी बारी छेड़, मैं बुढ़ा बंदा जी, मैं सवाल थोड़े शॉर्ट शॉर्ट करके पुछांगा जी, नहीं तो आप लंबे कर लो, आप बेड़े च बैठे गल ही कोई नहीं, मसला ही कोई नहीं। और मैं पूछना चाहना जी, जिवें कि जिवें तुसी अपनी संगीत की सेवा कर रहे हो जी, तो तुहाडे बेटा जी भी इस खेत्र वल आउणगे? देखो जी, साडे पिता पुरखी एक जिहड़ी रीत चली आ रही है विरसे दे विच संगीत है, साडे बाबा जी तो लैके फिर साडे पिता जी सरदार मुहम्मद जी जिन्हां ने बहुत शागिरदां नूं तालीम दित्ती है और मेरे चाचा जी गुरु गुलजार मुहम्मद जी, तो फिर मेरी बारी आ गई, मेरा छोटा भरा दिलबर बल्ली वो यूएसए दे विच है, वो भी संगीत नाल रिलेटड है और ये फिर मेरा बेटा है, तो नैचुरली गल है भी कहते होंगे कि घाइयां दे पुत घाई खोदे होंगे। सही गल है जी, ये ना भी चाहे कि गाना, ना भी चाहे कि संगीत नूं मैं अपनाउणा, लेकिन फिर भी इहनूं संगीत आउंदा होणा।
वेरी गुड वेरी गुड जी। और एक गल हो रही जी, मैं स्टेज पर मैं भी पिछले जो गाने चले गया, मैं चलो मैं भी संगीत वाल जाना थोड़ा जहा कि मैं जो गाने लगा तो मैनू किसी ने सवाल पूछता, कहते ये तुम भी बजदी है जी। अच्छा। तो मैं फड़ के तुम भी वो मोढ़े से मारती, मैं वजी सट लगी पर थोड़ा इदा हो जाता। पर जोड़ा संगीत है, गायकी है जी, ये बहुत वीडी देन है जी। और साढ़े वेहड़े तू सारे जी ऐ कहने जी, तो बेटे ना भी आप गलबात करा हूँ। थोड़ा जि आप जीवन बारे जाने जी, थोड़ा मतलब शुरुआत जी गायकी की कदों शुरू हुई, किन्नी कि सन के शुरुआत की गायकी की? मैं काफ़ी साल पहला जिदा छोटा हों बच्चे पढ़ते होंगे है तो मैं पढ़ता सी, तो मेरे पिता जी सरदार मुहम्मद जी जिन्हों का उस्ताद जिन्हों कहते सारे, और संगीत के बाकी उन्होंने मंदल की काढ़ भी क्ढ़ी है, ढोलक तबले का समेर बना के एक मंदल साज तैयार किया, वो साढ़े पिता जी की देन है। वो बहुत ज़्यादा बीमार हो गया सी, तो मैं याद है कि मैं छेवीं क्लास के पढ़ता सी, ये गल होनी है जी लगभग थोड़ा भला करे कोई 77 78 के इर्द गिर्द की गल होनी है। तो उदो फिर मैं पढ़ता सी तो छेवीं क्लास के बिच, तो ढोलक मैं थोड़ी थोड़ी आँदी सी, तो मैं ढोलक बजाने वास्ते श्री आनंदपुर साहब गया, तो उत्थे लोग देख के मैं बहुत डर गया, मैं क्या भी इतने तो पब्लिक बहुत है, तो मैं बच्चा सी मतलब छोटी उम्र सी, मेरे 10-11 साल का उदो मैं होना आ, तो बहुत मेरे पसीने छुट गया भी इन्नी पब्लिक मैं इतने किमें परफॉर्म करना है, मैं इतने की करांगा, मतलब बहुत ज़्यादा मैं परेशान हो गया। तो फिर मैं उस मेले तो बाद घर आया जो, तो थोड़ा जा फिर मैं थापड़ा मिलया भी चलो तू ठीक काम करके आया, फिर थोड़ा हौसला बढ़ता गया। तो घर के बहुत ज़्यादा गरीबी होने करके बहुत ज़्यादा हालात जोड़े से कि मैं उन्नी स्टडी भी नहीं कर सकता जिनी चाहिए सी, लेकिन संगीत की भी सिक्ख्या मैं जिनी चाहिए सी। ये तो समुंदर है, इस समुद्र के जिन्ना मर्जी तय तक जाई जाओ समुद्र उन्ना ही डूंगा हो जाना। समुद्र चो चूड़ी भर लीए तो चूड़ी के तुबके चाहते होंगे ना चूड़ी के, तो वह तुबका भी असी शायद अजे बने नहीं, तो मालिक का शुक्र है कि रोटी रोजी का वसीला जरूर बन गया। नहीं जी नहीं, तुसी काफ़ी दिलों से राज कर रहे हो, साढ़े स्रोती दिख रहे हैं। तो एक तुहाड़ा गाना बहुत फेमस होया जी, अज भी बच्चे बच्चे की जबान पर है, शायद बुजुर्ग भी बहुत सुनते हैं जी, मुंदरा पवाई फिर दे। हाँ जी हाँ जी, मेरी शुरुआत जी हुई है चाचा बिशरा जी, जो मैं पहला गाना जोड़ा रिकॉर्ड किया ज पहला गाना मार्केट के मैं दिता, वो एक लोक गीत सी, मैना वेंदी वे तेरे बाजे दी राखी। हाँ जी हाँ जी, वो मैं भी सुनिया जी, बहुत वधिया गाना। और उस गाने तो काफ़ी लोग प्रभावित भी हुए, वो गाना मतलब इन्ना हिट होया सारे पासे, वो चैनल ते वजिया भी। और पहले सॉरी देखो वो जमाना इदां दा सी, रेडियो दा ही। हाँ रेडियो दा जमाना सी बस यही पूछना ही मैं वो जमाना रेडियो दा सी, क्योंकि मैं यही दसना चाहना, मैं यही पूछना चाहता। हाँ तुसी पूछो मैनू, मैं तुम दसना चाहना कि उदों जिहड़ा मीडिया दा इहो जिहा कोई रोल नहीं सी हुंदा सी कि असीं वीडियो बनाईए, वीडियो बना के फिर पल्ले जेब दे विचों पैसा ला के तां असीं मीडिया विच लियाईए, तो फिर वो कमर्शियल काम जिहड़ा हो के फिर असीं अपने आप नूं 5-6 लाख का बेचिए, वो असीं शुरू तो मैं ये काम नहीं किया, मैं मीडिया का सहारा नहीं लिया। और मैं पहला कलाकार हाँ, मेरा ख्याल है कि मैं पहला कलाकार हाँ जिहड़ा मेलिया दे विचों कलाकार बनिया, जिन्हें मेरा शो वेख लिया, जिन्हें मैनू गाउंदिया नू वेख लिया, जिन्हें मेरी परफॉर्मेंस देख ली, उन्हें पहले ही सोच लेना भी जदों भी मेरे घर फंक्शन होया मैं बूटा महमद नू बुलाउणा। क्या बात है जी। एक तुहाड़ी मैनू होर पता लगा गल दा जी, भाजी हुणी जदों स्टेज ते परफॉर्मेंस करदे आ ना, ते अज भी गायकी दे नाल नाल तुहाड़ा भंगड़ा बहुत हिट आ, क्योंकि सब तो उच्ची छाल मारते हैं भाजी होनी जो नचते हैं परफॉर्मेंस करते हैं, गाने के नाल नाल थोड़ा भंगड़े का अंदाज भी बहुत वधिया। हाँ जी देखो गल यह है कि नचना भी इबादत हो जाता जी, नचने का चज हो उन्हें बाट मक्के दी तो की लेना जिहदा घर बैठा ही अज हो। सो गल नचण की है, नचना एक इबादत भी है। हाँ जी, एक नचना असी अला फॉल नचते हैं, पेग पी लिया तो फिर असी अपना झूमते हैं, वो असी अपनी बॉडी वास्ते है। नहीं कई एक, कई एक, कई यहो जो है जो तो दो पेग तीन लग जाते फिर जनरेटर से भी नचन लग पे मैं कहना उन्होंने कि खबरों से भी नच पे। हाँ जी हाँ जी, तो लेकिन एक एक नचना वह होंगे कि तुसी अपने मुर्शद वाले हैं, अपने मुर्शद नूं मनाउण वास्ते, अपने मुर्शद नूं खुश करन वास्ते वो तुसी नचते हैं, वो जिहड़ा नचना है
ਉਹ ਇਬਾਦਤ ਵਿੱਚ ਹੈ। ਸਹੀ ਗੱਲ ਹੈ, ਸਹੀ ਗੱਲ ਹੈ ਜੀ। ਔਰ ਦੋਸਤੋ ਮੈਂ ਇੱਕ ਇੱਥੇ ਹੋਰ ਗੱਲ ਪੁੱਛਣਾ ਚਾਹੁੰਦਾ ਜੀ, ਜਿਵੇਂ ਕਿ ਬੂਟਾ ਮੁਹੰਮਦ ਜੀ, ਇਹ ਤੁਹਾਡਾ ਨਿਕਨੇਮ ਹੈ ਜਾਂ ਪੂਰਾ ਫੁੱਲ ਨੇਮ ਹੈ? ਇਹ ਮੇਰਾ ਫੁੱਲ ਨੇਮ ਹੈ। ਐਕਚੁਲੀ ਕੀ ਹੈ ਕਿ ਬੂਟੇ ਦਾ ਮਤਲਬ ਕੀ ਹੈ ਕਿ ਸਾਡੇ ਵਿਹੜੇ ਦੇ ਵਿੱਚ ਬੂਟਾ ਲੱਗਿਆ ਜਾਂ ਸਾਡੇ ਘਰ ਦੇ ਵਿੱਚ ਬੂਟਾ ਲੱਗਿਆ, ਠੀਕ ਹੈ ਨਾ ਜੀ। ਸਾਡੇ ਫਗਵਾੜਾ ਸ਼ਹਿਰ ਦੇ ਨੇੜੇ ਬਿਲਕੁਲ ਰੋਜ਼ਾ ਸ਼ਰੀਫ ਹੈ ਮੰਡਾੜੀ ਦਰਬਾਰ ਦਾ, ਅਤੇ ਉੱਥੇ ਦਾਤਾ ਅਲੀ ਅਹਿਮਦ ਸ਼ਾਹ ਸਰਕਾਰ ਹੁੰਦੇ ਸੀ, ਗੱਦੀ ਨਸ਼ੀਨ। ਅਤੇ ਦਾਤਾ ਅਲੀ ਅਹਿਮਦ ਸ਼ਾਹ ਸਰਕਾਰ, ਉਹਨਾਂ ਨਾਲ ਮੇਰੇ ਪਿਤਾ ਜੀ ਦਾ ਬਹੁਤ ਜ਼ਿਆਦਾ ਪਿਆਰ ਸੀ, ਕਿਉਂਕਿ ਫਕੀਰ ਜਿਹੜੇ ਸੰਗੀਤ ਨਾਲ ਬਹੁਤ ਪਿਆਰ ਕਰਦੇ ਆ। ਔਰ ਮੇਰੀ ਮਾਂ ਦੇ ਘਰ ਪਹਿਲਾਂ ਬੇਟੇ ਪੈਦਾ ਹੋਏ, ਲੇਕਿਨ ਉਹ ਡੈੱਡ ਹੋ ਗਏ। ਅਤੇ ਪਿਤਾ ਜੀ ਨੇ ਸੋਚਿਆ ਵੀ ਹੋਵੇ ਨਾ ਤਾਂ ਮੈਂ ਦਾਤਾ ਜੀ ਦੇ ਨਾਲ ਗੱਲ ਕਰਦੇ ਹਾਂ। ਅਤੇ ਦਾਤਾ ਜੀ ਕੋਲ ਗੱਲ ਕੀਤੀ ਵੀ ਦਾਤਾ ਜੀ ਘਰ ਦੇ ਵਿੱਚ ਬੂਟਾ ਜਿਹੜਾ ਲੱਗਣਾ ਚਾਹੀਦਾ, ਅਤੇ ਕਹਿੰਦੇ ਅੱਛਾ ਕੋਈ ਗੱਲ ਨਹੀਂ, ਥੋੜ੍ਹਾ ਸਬਰ ਤੋਂ ਬਾਅਦ, ਥੋੜ੍ਹੇ ਟਾਈਮ ਤੋਂ ਬਾਅਦ ਉਹਨਾਂ ਨੇ ਸੇਵਾਦਾਰਾਂ ਤੋਂ ਦੋ ਫਲ ਮੰਗਾਏ। ਦੋ ਫਲ ਮੰਗਾ ਕੇ ਤਾਂ ਮੇਰੀ ਮਾਂ ਦੇ ਉਹਨਾਂ ਨੇ ਝੋਲੀ ਵਿੱਚ ਪਾ ਤੇ, ਕਹਿੰਦੇ ਲਓ ਜੀ ਹੁਣ ਤੁਹਾਡੇ ਘਰ ਬੂਟਾ ਪੈਦਾ ਹੋ ਜਾਣਾ। ਔਰ ਉਹ ਫਿਰ ਮੇਰੇ ਘਰਦਿਆਂ ਨੇ ਮਤਲਬ ਬੂਟਾ ਹੀ ਰੱਖਿਆ, ਮਤਲਬ ਉਹਨੂੰ ਚੇਂਜ ਨਹੀਂ ਕੀਤਾ। ਅਤੇ ਬੂਟੇ ਤੋਂ ਬਾਅਦ ਫਿਰ ਬੂਟਾ ਮੁਹੰਮਦ ਜਿਹੜਾ ਬਣਾਇਆ ਉਹ ਆ ਸਾਰੀ ਪਬਲਿਕ ਨੇ, ਪੰਜਾਬੀਆਂ ਨੇ, ਸਰੋਤਿਆਂ ਨੇ ਜਦੋਂ ਮੈਨੂੰ ਪਿਆਰ ਦਿੱਤਾ, ਪੀਰ ਮੀਰ ਮੁਰਸ਼ਦ ਦਾ ਕਰਮ ਹੋ ਗਿਆ, ਫਿਰ ਮੈਂ ਬੂਟਾ ਮੁਹੰਮਦ ਬਣ ਗਿਆ। ਕਿਆ ਬਾਤ ਹੈ ਜੀ, ਵੇਖ ਲਿਆ ਜੀ ਕਿਸ ਤਰ੍ਹਾਂ ਨਾਮ ਬਣਿਆ, ਕਿਸ ਤੋਂ ਸ਼ੁਰੂਆਤ ਹੋਈ, ਬੂਟਾ ਜਿਹੜਾ ਨਾਮ ਮਿਲਿਆ, ਫਿਰ ਮੁਹੰਮਦ ਤੁਸੀਂ ਨਾਂ ਦਿੱਤਾ, ਅੱਜ ਬੂਟਾ ਮੁਹੰਮਦ ਦਾ ਸਾਰੇ ਪਾਸੇ ਚਰਚਾ ਜੀ, ਬੱਚੇ ਦੀ ਜ਼ਬਾਨ 'ਤੇ ਭਾਜੀ ਹੋਣਾ ਦਾ ਨਾਂ ਹੈ। ਅਤੇ ਮੈਂ ਚਾਹੁੰਦਾ ਕਿ ਸਾਡੇ ਸਰੋਤੇ ਦੇਖ ਰਹੇ ਆ ਜੀ ਇਹ ਪ੍ਰੋਗਰਾਮ, ਅਤੇ ਤੁਸੀਂ ਇੱਕ ਲਾਈਵ ਥੋੜ੍ਹਾ ਜਿਹਾ ਹੋ ਜੇ, ਮੈਂ ਨਾ ਕੋਈ ਗਾਣਾ ਥੋੜ੍ਹਾ ਜਿਹਾ, ਹੈ ਨਾ, ਤਾਂ ਹੀ ਤਾਂ ਪਤਾ ਲੱਗਦਾ। ਹਾਂਜੀ ਸੁਣਨਾ ਜੀ, ਤੋ ਸੁਣਾ ਦਿਓ ਜੀ ਥੋੜ੍ਹਾ ਲਾਈਵ। ਲਓ ਫਿਰ ਤੁਸੀਂ ਵੀ ਰੈਡੀ ਹੋ ਜਾਓ, ਅਤੇ ਤੁਸੀਂ ਵੀ ਸੁਣ ਲਓ। ਮੈਂ ਜਿੱਥੋਂ ਆਗਾਜ਼ ਕੀਤਾ ਸੀ ਅਤੇ ਸਾਡੇ ਵਿਹੜੇ ਵਿੱਚ ਵੀ ਆਗਾਜ਼ ਉਸੇ ਗਾਣੇ ਦਾ ਕਰਦੇ ਹਾਂ ਕਿ ਜੀ ਸਾਡੇ ਵਿਹੜੇ ਵਿੱਚ ਆਪਾਂ ਬੈਠੇ ਹਾਂ ਅੱਜ, ਅਤੇ ਇੱਕ ਤਾਂ ਫੋਕ ਦੀ ਗੱਲ ਹੈ, ਇੱਕ ਪੁਰਾਣੇ ਬਜ਼ੁਰਗ ਨਾ, ਜਿੱਦਾਂ ਤੁਸੀਂ ਬਜ਼ੁਰਗ ਆ, ਨਹੀਂ ਮੇਰੇ ਤੋਂ ਜ਼ਿਆਦਾ ਪੁਰਾਣੇ ਬਜ਼ੁਰਗ ਵੀ ਹੈਗੇ ਆ। ਹਾਂ, ਜਿੱਦਾਂ ਪੁਰਾਣੇ ਬਜ਼ੁਰਗ ਹੁੰਦੇ ਸੀ, ਜਦੋਂ ਕਿਸੇ ਨੂੰ ਸੀਸ ਦਿੰਦੇ ਹੁੰਦੇ ਸੀ ਅਤੇ ਉਹ ਇਹ ਕਹਿੰਦੇ ਹੁੰਦੇ ਸੀ, ਪੁੱਤਰਾ ਤੇਰੀ ਲੋਕ ਗੀਤ ਜਿੰਨੀ ਉਮਰ ਹੋਵੇ। ਔਰ ਜੇ ਕਿਸੇ ਨੂੰ ਵਰਦਵਾ ਦਿੰਦੇ ਹੁੰਦੇ ਸੀ, ਕਹਿੰਦੇ ਪੁੱਤਰਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ। ਸੋ ਜਿਨ੍ਹਾਂ ਨੇ ਮਾਂ ਬੋਲੀ ਨੂੰ ਯਾਦ ਰੱਖਿਆ, ਉਹਨਾਂ ਸਾਰਿਆਂ ਲਈ ਮੈਂ ਪੰਜਾਬੀ ਫੋਕ ਗਾਣਾ ਦੋ ਲੈਣਾ ਕਹਿਣ ਲੱਗਿਆ। ਮੈਂ ਨਾ ਵੇਂਦੀ ਵੇ ਤੇਰੇ ਬਾਜਰੇ ਦੀ ਰਾਖੀ, ਮੈਂ ਨਾ ਵੇਂਦੀ ਵੇ ਤੇਰੇ ਬਾਜਰੇ ਦੀ ਰਾਖੀ, ਮੈਂ ਨਾ ਵੇਂਦੀ ਵੇ ਤੇਰੇ ਬਾਜਰੇ ਦੀ ਰਾਖੀ, ਮੈਂ ਨਾ ਵੇਂਦੀ ਵੇ ਤੇਰੇ ਬਾਜਰੇ ਦੀ ਰਾਖੀ। ਜੇ ਮੈਂ ਅੱਡੀ ਮਾਰੀ ਉਡਾਵਾਂ ਮੇਰੀ ਮਹਿੰਦੀ ਲੈਂਦੀ ਵੇ ਝਾਂਜਰ ਲੈਂਦੀ ਵੇ ਤੇਰੇ ਬਾਜਰੇ ਦੀ ਰਾਖੀ, ਮੈਂ ਨਾ ਵੇਂਦੀ ਵੇ ਤੇਰੇ ਬਾਜਰੇ ਦੀ ਰਾਖੀ, ਮੈਂ ਨਾ ਵੇਂਦੀ ਵੇ ਤੇਰੇ ਬਾਜਰੇ ਦੀ ਰਾਖੀ। ਕਿਆ ਬਾਤ ਹੈ ਜੀ, ਕਿਆ ਬਾਤ ਹੈ, ਮੈਂ ਨਾ ਬਹਿੰਦੀ ਵੇ ਤੇਰੇ ਬਾਜਰੇ ਦੀ ਰਾਖੀ। ਸੋ ਦੋਸਤੋ ਗੱਲਾਂ ਬਾਤਾਂ ਹੋਰ ਇੱਦਾਂ ਹੀ ਚੱਲਦੀਆਂ ਰਹਿਣਗੀਆਂ। ਔਰ ਇੱਕ ਸਵਾਲ ਮੈਂ ਇਹਨਾਂ ਕੋਲ ਵੀ ਪੁੱਛਣਾ ਜੀ, ਕਿ ਮੈਨੂੰ ਲੱਗਦਾ ਜੀ ਤੁਹਾਡਾ ਪਹਿਲਾਂ ਨਾਮ ਦੱਸੋ ਜੀ ਆਪਣਾ, ਮੈਨੂੰ ਤਾਂ ਪਤਾ ਹੀ, ਬਸ ਸਰੋਤਿਆਂ ਨੂੰ ਪਤਾ ਲੱਗ ਜਾਏ ਕੀ ਨਾਮ ਆਪਣਾ ਜੀ। ਸਭ ਤੋਂ ਪਹਿਲਾਂ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਮੇਰਾ ਨਾਮ ਹੈ ਜੀ ਸੁਲਤਾਨ ਮੁਹੰਮਦ, ਮਤਲਬ ਇੱਧਰ ਵੀ ਮੁਹੰਮਦ ਆ ਜੀ। ਕਿਆ ਬਾਤ ਹੈ ਜੀ, ਕਿਉਂਕਿ ਦੇਖੋ ਜੀ ਬੂਟਾ ਮੁਹੰਮਦ ਤੁਸੀਂ ਬਣਾਇਆ, ਅਤੇ ਸੁਲਤਾਨ ਮੁਹੰਮਦ ਇਹ ਭਾਜੀ ਹੋਣਾ ਨੇ ਹੁਣ ਆਪਣੇ ਬੇਟੇ ਨੂੰ ਵੀ ਬਿਲਕੁਲ ਗਾਇਕੀ ਵੱਲ ਤਿਆਰ ਕੀਤਾ ਜੀ, ਅਤੇ ਅਸੀਂ ਤੁਹਾਡੇ ਕੋਲ ਵੀ ਸੁਣਾਂਗੇ ਗਾਇਕੀ। ਔਰ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਸਕੂਲ 'ਚ ਪੜ੍ਹਨ ਜਾਂਦੇ ਹੋ, ਅਤੇ ਤੁਹਾਡੇ ਫਾਦਰ ਸਾਹਿਬ ਦੀਆਂ ਗੱਲਾਂ ਵੀ ਚੱਲਦੀਆਂ ਹੋਣੀਆਂ ਕਿ ਕਈ ਵਾਰੀ ਤਾਂ ਟੀਚਰ ਜਦੋਂ ਨਹੀਂ ਵੀ ਪੜ੍ਹਾਈ ਆਉਂਦੀ ਤਾਂ ਖੜ੍ਹਾ ਕਰ ਦਿੰਦੇ, ਉਹ ਖੜ੍ਹਾ ਹੋ ਜਾ, ਜਦੋਂ ਪਤਾ ਲੱਗਣਾ ਨਹੀਂ ਬੂਟਾ ਮੁਹੰਮਦ ਦਾ ਬੇਟਾ, ਰਹਿਣ ਦਿਉ, ਉਹ ਬਿਠਾ ਵੀ ਦਿੰਦੇ ਹੋਣੇ, ਹੈ ਨਾ। ਅਤੇ ਸਕੂਲ ਦਾ ਤੁਸੀਂ ਸਾਡਾ ਸਕੂਲ ਬਾਰੇ ਦੱਸੋ ਵੀ ਉਸ ਟਾਈਮ ਤੁਹਾਨੂੰ ਮਤਲਬ ਫਾਦਰ ਸਾਹਿਬ ਤੁਹਾਡਾ ਬਹੁਤ ਨਾਮ ਆ ਜੀ, ਅਤੇ ਸਕੂਲ 'ਚ ਵੀ ਇੱਦਾਂ ਕਦੀ ਹੋਇਆ ਵੀ ਟੀਚਰਾਂ ਨੇ ਛੱਡਤਾ ਵੀ ਚਲੋ ਅੱਜ ਨਹੀਂ ਕੁੱਟਣਾ ਬੂਟਾ ਮੁਹੰਮਦ ਦਾ ਮੁੰਡਾ?
ਕਾਫੀ ਵਾਰ ਹੋਇਆ ਜੀ ਇੱਦਾਂ ਤਾਂ ਹੁੰਦਾ ਜੀ ਸਾਰਿਆਂ ਦਾ ਹੁੰਦਾ, ਬਟ ਕੋਈ ਇਹੋ ਜਿਹਾ ਪਲ ਜਿਹੜਾ ਮਤਲਬ ਤੁਹਾਨੂੰ ਬਹੁਤ ਯਾਦਗਿਰੀ ਹੋਵੇ, ਤੁਹਾਡੇ ਫਾਦਰ ਸਾਹਿਬ ਦੇ ਨਾਲ ਸਟੇਜ ਤੁਸੀਂ ਗਏ ਹੋ, ਕਿਤੇ ਲਾਈਵ ਪ੍ਰੋਗਰਾਮ ਦੇ ਉੱਤੇ ਤੁਹਾਨੂੰ ਪ੍ਰਸ਼ੰਸਾ ਮਿਲੀ ਹੋਵੇ, ਕਿ ਕਈ ਵਾਰੀ ਹੁੰਦਾ ਨਾ ਭੀੜ ਦੇ ਵਿੱਚ ਆਪਾਂ ਖੜ੍ਹੇ ਹੁੰਦੇ ਹਾਂ ਸਾਈਡ 'ਤੇ ਵੀ, ਉਹ ਨਹੀਂ ਪਤਾ ਲੱਗਦਾ ਹੈ ਨਾ ਵੀ ਇਹ ਭਾਜੀ ਬੂਟਾ ਮੁਹੰਮਦ ਜੀ ਦਾ ਬੇਟਾ, ਅਤੇ ਕਈ ਵਾਰੀ ਕਹਿ ਦਿੰਦੇ ਆ ਭਾਜੀ ਥੋੜ੍ਹਾ ਸਾਈਡ 'ਤੇ ਹੋ ਜਾਓ, ਉਹ ਬਾਅਦ 'ਚ ਪਤਾ ਲੱਗੂ ਨਹੀਂ ਇਹ ਬੂਟਾ ਮੁਹੰਮਦ ਦਾ ਮੁੰਡਾ, ਅਤੇ ਕੁਝ ਇਹੋ ਜਿਹਾ ਵਾਕਿਆ ਜੋ ਇਹੋ ਜਿਹਾ ਪਲ ਕੋਈ ਹੋਇਆ ਹੋਵੇ, ਕੋਈ ਯਾਦਗਿਰੀ ਪਲ ਜਿਹੜਾ ਤੁਹਾਨੂੰ ਬਹੁਤ ਚੰਗਾ ਲੱਗਦਾ ਹੋਵੇ। ਹਾਂਜੀ, ਇੱਕ ਜਗ੍ਹਾ ਅਸੀਂ ਪ੍ਰੋਗਰਾਮ 'ਤੇ ਗਏ ਸੀਗੇ, ਸ਼ੋਅ 'ਤੇ ਸੀਗੇ, ਅਤੇ ਫਿਰ ਮੈਂ ਪਹਿਲਾਂ ਸਟੇਜ ਦੇ ਕੋਲ ਚਲੇ ਗਿਆ, ਅਤੇ ਉੱਥੇ ਉਹਨਾਂ ਨੂੰ ਪਤਾ ਨਹੀਂ ਸੀ ਕਿ ਸਿਕਿਉਰਿਟੀ ਲੱਗੀ ਸੀਗੀ, ਉਹ ਕਹਿੰਦੇ ਸਾਈਡ 'ਤੇ ਹੋ ਜਾਓ, ਸਾਈਡ 'ਤੇ ਹੋ ਜਾਓ ਜੀ, ਕਲਾਕਾਰ ਨੇ ਆਉਣਾ। ਮੈਂ ਕਿਹਾ ਜੀ ਮੈਂ ਵੀ ਕਲਾਕਾਰ ਹੀ ਹਾਂ ਜੀ, ਮੈਨੂੰ ਵੀ ਲੰਘ ਲੈਣ ਦਿਓ ਮਾੜਾ ਜਿਹਾ, ਵੀ ਕਲਾਕਾਰਾਂ ਦੇ ਘਰਾਣੇ 'ਚੋਂ ਭਾਜੀ। ਹਾਂਜੀ ਹਾਂਜੀ ਹਾਂਜੀ, ਵੀ ਚਲੋ ਲੰਘ ਲੈਣ ਦਿਓ, ਵੀ ਅਸੀਂ ਵੀ ਸਟੇਜ 'ਤੇ ਜਾਣਾ ਜੀ, ਅਤੇ ਕਹਿੰਦੇ ਠੀਕ ਹੈ ਠੀਕ ਹੈ, ਫਿਰ ਉਹਨਾਂ ਨੇ ਦੱਸਿਆ ਅਤੇ ਫਿਰ ਉਹ ਕਹਿੰਦੇ ਜਾਓ ਜੀ। ਕਿਆ ਬਾਤ ਹੈ, ਕਿਆ ਬਾਤ ਹੈ ਜੀ, ਦੇਖੋ ਕਿੱਡੀ ਮਾਣ ਵਾਲੀ ਗੱਲ, ਕਲਾਕਾਰ ਦਾ ਸਭ ਤੋਂ ਵੱਡਾ ਮਤਲਬ ਇਹੀ ਇੱਕ ਕਹਿੰਦੇ ਹੁੰਦੇ ਨਾ ਕੀ ਆਉਂਦੇ ਹੁੰਦੀ ਉਹ ਸਿਆਣੇ ਸੱਚੀ ਕਹਿੰਦੇ, ਬਜ਼ੁਰਗ ਵੀ ਕਹਿੰਦੇ ਆ ਵੀ ਇਹੀ ਕਮਾਈ ਹੁੰਦੀ ਕਲਾਕਾਰ ਦੀ, ਇੱਕ ਸ਼ੋਹਰਤ, ਇੱਕ ਪਿਆਰ, ਮੁਹੱਬਤ, ਸਰੋਤਿਆਂ ਦੇ ਦਿਲਾਂ 'ਚ ਜਗ੍ਹਾ, ਇਹ ਬਹੁਤ ਹੁੰਦੀ ਹੈ ਜੀ। ਅਤੇ ਇੱਕ ਹੁਣ ਸਵਾਲ ਹੁਣ ਆਉਂਦਾ ਠਾਹ ਸੋਟੇ ਵਾਲੀ ਗੱਲ, ਇੱਕ ਸਾਡਾ ਰਾਊਂਡ ਹੁੰਦਾ ਜੀ ਠਾਹ ਸੋਟਾ, ਅਸੀਂ ਇੱਕੋ ਗੱਲ ਪੁੱਛਣੀ ਹੈ ਤੁਸੀਂ ਉਹਦਾ, ਨਹੀਂ ਇੱਕ ਗੱਲ ਹੈ ਜੀ, ਇੱਕ ਜਵਾਬ ਅਸੀਂ ਅਸੀਂ ਤੁਹਾਨੂੰ ਸਵਾਲ ਪੁੱਛਣਾ, ਤੁਸੀਂ ਠਾਹ ਜਵਾਬ ਮਾਰਨਾ। ਨਹੀਂ ਜੀ ਨਹੀਂ, ਮੈਂ ਤੁਹਾਨੂੰ ਸਵਾਲ ਪੁੱਛਾਂਗਾ, ਤੁਸੀਂ ਉਹਦਾ ਫੱਟ ਦੇਣੀ ਜਵਾਬ ਦੇਣਾ, ਮਤਲਬ 2 ਸੈਕਿੰਡ ਦਾ ਮੇਰਾ ਸਵਾਲ ਹੋਊਗਾ, 1 ਸੈਕਿੰਡ ਦਾ ਜਵਾਬ ਫਟਾਫਟ ਤੁਸੀਂ ਦੇਣਾ। ਤੁਸੀਂ ਇਹ ਦੱਸਣਾ ਜੀ, ਤੁਸੀਂ ਲਵ ਮੈਰਿਜ ਕਰਾਈ ਆ ਜਾਂ ਅਰੇਂਜ ਮੈਰਿਜ, ਹਾਂ ਜਾਂ ਨਾ 'ਚ ਜਵਾਬ ਦੇਣਾ। ਲਵ ਮੈਰਿਜ ਹੋਈ ਆ ਜਾਂ ਅਰੇਂਜ ਮੈਰਿਜ? ਅਰੇਂਜ ਮੈਰਿਜ। ਵਾਹ ਜੀ, ਅਰੇਂਜ ਮੈਰਿਜ, ਘਰਦਿਆਂ ਦੇ ਕਹਿਣੇ ਦੇ ਨਾਲ, ਵਧੀਆ ਗੱਲ ਹੈ ਜੀ, ਚੰਗੀ ਆ। ਅਤੇ ਇਹ ਹੁਣ ਭਾਈ ਸਾਹਿਬ ਜਿਹੜੇ ਇਹ ਜਿਹੜੇ ਅਨਮੈਰਿਡ ਹੈ ਨਾ, ਅਤੇ ਇਹਨਾਂ ਦੀ ਲਵ ਮੈਰਿਜ ਹੋਊਗੀ ਜਾਂ ਅਰੇਂਜ? ਇਹ ਤਾਂ ਮਾਲਕ ਹੀ ਜਾਣਦਾ। ਇਹ ਵੀ ਵਧੀਆ ਜਵਾਬ ਹੈ ਜੀ, ਕਿਉਂਕਿ ਦੇਖੋ ਜੀ ਪਿਆਰ ਮੁਹੱਬਤ ਦੇ ਰਿਸ਼ਤੇ ਜਿਹੜੇ ਕਹਿੰਦੇ ਬੜੇ ਗੂੜੇ ਅਤੇ ਪਾਵਨ ਅਤੇ ਪਵਿੱਤਰ ਹੁੰਦੇ ਨੇ। ਸੋ ਸਾਡੇ ਵਿਹੜੇ ਤੁਸੀਂ ਆਏ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਕ ਗਾਣਾ ਮੈਂ ਚਾਹੁੰਦਾ ਕਿ ਹੋਰ ਸੁਣੀਏ, ਉਹ ਮੇਰਾ ਬੜਾ ਫੇਵਰੇਟ ਹੈ ਜੀ, ਤੁਹਾਡਾ ਵੀ ਫੇਵਰੇਟ ਹੋਣਾ, ਮੁੰਦਰਾਂ ਪਵਾਈ ਫਿਰਦੇ। ਹਾਂਜੀ ਹਾਂ, ਉਸ ਗਾਣੇ ਦਾ ਵੀਡੀਓ ਬਣਿਆ ਸੀ, ਮੋਰੀਸ਼ਸ਼ ਕੰਟਰੀ ਦੇ ਵਿੱਚ ਮੈਂ ਇਹਦਾ ਵੀਡੀਓ ਬਣਿਆ ਸੀ, ਅਤੇ ਉਸ ਯੁੱਗ ਦੇ ਵਿੱਚ ਇਹ ਗਾਣਾ ਜਿਹੜਾ ਮੇਰੇ ਖਿਆਲ ਇੰਨਾ ਕੁ ਹਿੱਟ ਹੋਇਆ ਕਿ ਬਸ ਕਹਿੰਦੇ ਹੁੰਦੇ ਆ ਵੀ ਬਹੁਤ ਹੀ ਜ਼ਿਆਦਾ ਹਿੱਟ ਹੋ ਗਿਆ ਸੀ। ਨਹੀਂ ਬਹੁਤ ਜੀ, ਬੜਾ ਸੁਣਿਆ ਜੀ ਕੈਸਟਾਂ ਦੇ ਵਿੱਚ ਵੀ ਔਰ ਵੀਡੀਓ ਵੀ। ਔਰ ਇੱਕ ਇਹ ਆ ਵੀ ਜਿਹੜਾ ਇਹ ਗਾਣਾ ਤੁਸੀਂ ਮਤਲਬ ਆਪ ਲਿਖਿਆ ਜਾਂ ਕਿਸੇ ਨੇ ਕੋਲ ਲਿਖਿਆ ਹੋਇਆ ਲਿਆ? ਨਹੀਂ, ਇਹ ਗਾਣਾ ਬਹੁਤ ਹੀ ਅੱਛੇ ਰਾਈਟਰ ਨੇ, ਸ਼ਾਇਰ ਧੰਮੀ ਹੀਰਾਂ ਵਾਲਾ, ਬਹੁਤ ਵੱਡਾ ਨਾਮ ਹੈ ਧੰਮੀ ਹੀਰਾਂ ਵਾਲਾ। ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਗਾਣਾ ਇਹ ਲਿਖਿਆ ਸੀ। ਗਾਣਾ ਬਹੁਤ ਵਧੀਆ ਲਿਖਿਆ ਜੀ। ਹਾਂਜੀ, ਲਿਖਿਆ ਵੀ ਬਹੁਤ ਅੱਛਾ, ਗਾਇਆ ਵੀ ਤੁਸੀਂ ਕਮਾਲ ਹੈ ਜੀ। ਨਹੀਂ, ਮਿਊਜ਼ਿਕ ਇਹਦਾ ਬਹੁਤ ਲਾਜਵਾਬ ਬਣਿਆ ਉਸ ਜ਼ਮਾਨੇ ਦੇ ਵਿੱਚ, ਉਦੋਂ ਉਹ ਯੁੱਗ ਜਿਹੜਾ ਸੀ ਉਹਨੂੰ ਫਿਰ ਕਾਪੀ ਕਰਕੇ ਬਹੁਤ ਸਾਰੇ ਮਿਊਜ਼ਿਕ ਉਦਾਂ ਦਾ ਤਿਆਰ ਕੀਤਾ ਗਿਆ। ਸਚਿਨ, ਮੇਰਾ ਛੋਟਾ ਵੀਰ ਸਚਿਨ ਆਹੂਜਾ, ਜਿਨ੍ਹਾਂ ਨੇ ਇਹ ਮਿਊਜ਼ਿਕ ਇਹਦਾ ਤਿਆਰ ਕੀਤਾ ਸੀ, ਅਤੇ ਸਾਰਾ ਮਤਲਬ ਜੀ ਗਾਣਾ ਅੱਛਾ ਲਿਖਿਆ ਗਿਆ, ਅਤੇ ਫਿਰ ਗਾਣੇ ਦਾ ਵੀਡੀਓ ਅੱਛਾ ਬਣ ਗਿਆ, ਗਾਣੇ ਦਾ ਮਿਊਜ਼ਿਕ ਅੱਛਾ ਬਣ ਗਿਆ, ਫਿਰ ਗਾਣੇ ਨੂੰ ਗਾ ਕੇ ਵੀ ਨਿਭਾਇਆ ਜਾਵੇ ਅਤੇ ਫਿਰ ਗਾਣਾ ਹਿੱਟ ਹੁੰਦਾ। ਨਹੀਂ, ਇੱਕ ਗੱਲ ਹੋਰ ਹੈ ਜੀ, ਕਹਿੰਦੇ ਨੇ ਬੰਦਾ ਗਾੜੀ ਸੁਰੀਲਾ ਵੀ ਹੋਵੇ ਨਾ, ਇਕੱਲਾ ਮਿਊਜ਼ਿਕ ਤਾਂ ਚਲੋ ਆਪਾਂ ਨੂੰ, ਖੈਰ ਮਿਊਜ਼ਿਕ 'ਚ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਜੀ, ਮਿਊਜ਼ਿਕ ਅੱਛਾ ਮਿਲੇ, ਗਾਣਾ ਅੱਛਾ ਮਿਲੇ, ਪਰ ਉਹਨੂੰ ਗਾਣਾ ਗਾਉਣ ਵਾਲਾ ਵੀ ਅੱਛਾ ਹੋਣਾ ਚਾਹੀਦਾ ਜੀ। ਔਰ ਤੁਸੀਂ ਇਹ ਗੀਤ ਇੰਨੀ ਬੇਖੂਬੀ ਨਾਲ ਗਾਇਆ, ਐਡਾ ਸਾਫ਼ ਸੁਥਰਾ ਗਾਇਆ, ਔਰ ਮੈਨੂੰ ਇਹ ਗੀਤ ਮੈਨੂੰ ਕਿ ਸਾਰਿਆਂ ਨੂੰ ਬਹੁਤ ਵਧੀਆ ਲੱਗਦਾ ਜੀ, ਫਿਰ ਉਹ ਗੀਤ ਦੀਆਂ ਲਾਈਨਾਂ ਚੰਦ ਹੋ ਜਾਣ। ਅੱਛਾ ਜੀ, ਲਓ ਜੀ, ਤਵੱਜੋ ਦੇਣਾ, ਧਿਆਨ ਦੇਣਾ। ਮੁੰਦਰਾ ਪਵਾਈ ਫਿਰਦੇ ਨੇ ਤੇਰੇ ਰੂਪ ਦੇ ਪੱਟੇ ਮੁਟਿਆਰੇ, ਮੁੰਦਰਾ ਪਵਾਈ ਫਿਰਦੇ ਤੇਰੇ ਰੂਪ ਦੇ ਪੱਟੇ ਮੁਟਿਆਰੇ, ਤੇਰੇ ਹੀ ਦੀਵਾਨੇ ਸੋਹਣੀਏ, ਤੇਰੇ ਹੀ ਦੀਵਾਨੇ ਸੋਹਣੀਏ, ਤੇਰੇ ਹੀ ਦੀਵਾਨੇ ਸੋਹਣੀਏ, ਤੇਰੇ ਸ਼ਹਿਰ ਦੇ ਸ਼ਕੀਨ ਮੁੰਡੇ ਸਾਰੇ। ਮੁੰਦਰਾ ਪਵਾਈ ਫਿਰਦੇ ਨੇ ਤੇਰੇ ਰੂਪ ਦੇ ਪੱਟੇ ਮੁਟਿਆਰੇ, ਮੁੰਦਰਾ ਪਵਾਈ ਫਿਰਦੇ ਨੇ ਤੇਰੇ ਸ਼ਹਿਰ ਦੇ ਸ਼ਕੀਨ ਮੁੰਡੇ ਸਾਰੇ। ਲਓ ਜੀ, ਮੁੰਦਰਾ ਪਵਾਈ ਫਿਰਦੇ, ਆਹ ਮੁੰਦਰਾ ਇਹਨੇ ਪਾਈਆਂ ਹੀ ਨਹੀਂ। ਵੈਰੀ ਗੁੱਡ ਜੀ। ਔਰ ਹੁਣ ਮੈਂ ਪੁੱਛਣਾ ਚਾਹੁੰਦਾ ਜੀ ਟੂਰ, ਕਿਉਂਕਿ ਕਹਿੰਦੇ ਨੇ ਜਦੋਂ
ਥੋੜ੍ਹਾ ਜਿਹਾ ਗੱਡੀ ਲੀਹ 'ਤੇ ਚੱਲ ਪੈਂਦੀ ਹੈ, ਪਰ ਵਿਦੇਸ਼ਾਂ ਦੇ ਟੂਰ ਸਰੋਤੇ ਜਿਹੜੇ ਬਾਹਰ ਪ੍ਰੋਗਰਾਮ ਦੇਖਦੇ ਆ ਉਹਨਾਂ ਦੇ ਦਿਲ 'ਚ ਵੀ ਹੁੰਦਾ ਕਿ ਜਨਾਬ ਬੂਟਾ ਮੁਹੰਮਦ ਜੀ ਸਾਡੇ ਦੇਸ਼ ਆਉਣ ਇੱਥੇ ਇੱਕ ਲਾਈਵ ਕਰਨ। ਅਤੇ ਟੂਰ ਬਾਰੇ ਪੁੱਛਣਾ ਚਾਹੁੰਦੇ ਜੀ, ਕਿਹੜੇ ਕਿਹੜੇ ਟੂਰ ਤੁਹਾਡੇ ਅੱਜ ਤੱਕ ਲੱਗ ਚੁੱਕੇ ਆ, ਕਿਹੜੇ ਲੱਗਣੇ ਨੇ, ਔਰ ਇਸ ਟੂਰ ਦੇ ਵਿੱਚ ਕੋਈ ਇਹੋ ਜਿਹਾ ਯਾਦਗਾਰੀ ਪਲ ਹੋਵੇ ਜਿਹੜਾ ਸਰੋਤਿਆਂ ਵੱਲੋਂ ਔਰ ਜਾਂ ਤੁਹਾਡੇ ਨਾਲ ਇੱਕ ਇਹੋ ਜਿਹਾ ਗੂੜਾ ਪਲ ਸਫ਼ਰ ਦੇ ਵਿੱਚ ਹੋਇਆ ਹੋਵੇ, ਉਹ ਟੂਰ ਬਾਰੇ ਮੈਂ ਸਭ ਤੋਂ ਪਹਿਲਾਂ ਪੁੱਛਣਾ ਚਾਹੁੰਦਾ ਜੀ। ਟੂਰ ਤਾਂ ਮਾਲਕ ਦੀ ਕਿਰਪਾ ਦੇ ਨਾਲ ਬਹੁਤ ਜ਼ਿਆਦਾ ਲਾਏ ਆ ਜੀ, ਕੈਨੇਡਾ, ਅਮੈਰੀਕਾ, ਇੰਗਲੈਂਡ, ਜੋ ਮਤਲਬ ਹਰ ਜਗ੍ਹਾ 'ਤੇ ਸ਼ੋਅ ਜਿਹੜੇ ਕੀਤੇ ਹੈਗੇ ਆ, ਯੂਰਪ ਦੇ ਵਿੱਚ ਵੀ ਔਰ ਏਸ਼ੀਅਨ ਕੰਟਰੀ ਔਰ ਆਸਟ੍ਰੇਲੀਆ ਵਗੈਰਾ ਸਾਰੇ ਮੁਲਕਾਂ ਦੇ ਵਿੱਚ ਮੈਂ ਜਾ ਕੇ ਸ਼ੋਅ ਕਰਕੇ ਆਇਆ, ਔਰ ਯਾਦਗਾਰੀ ਪਲ ਤਾਂ ਹਮੇਸ਼ਾ ਕੋਈ ਨਾ ਕੋਈ ਰਹਿੰਦਾ ਆ, ਅਤੇ ਇਹ ਵੀ ਯਾਦਗਾਰੀ ਪਲ ਹੈ ਕਿ ਅਸੀਂ ਯੂਰਪ ਦਾ ਟੂਰ ਗ੍ਰੀਸ ਦੇ ਵਿੱਚ ਗਏ ਸੀ, ਤਾਂ ਆਪਾਂ ਮੇਰੇ ਨਾਲ ਚਾਚਾ ਬਿਸ਼ਨੇ ਜੀ, ਮੈਂ ਗਿਆ ਸੀ, ਮੈਂ ਵੀ ਗਿਆ ਸੀ ਗ੍ਰੀਸ, ਕਿਉਂਕਿ ਮੇਰੇ ਘਰ ਗ੍ਰੀਸ ਮੁੱਕੀ, ਮੈਂ ਗ੍ਰੀਸ ਲੈਣ ਗਿਆ। ਇਸ ਕਰਕੇ ਇਹ ਵੀ ਯਾਦਗਾਰੀ ਪਾ ਲਿਆ ਕਿ ਅਸੀਂ ਜਦੋਂ ਇਕੱਠੇ ਗਏ ਹਾਂ ਅਤੇ ਕਿਵੇਂ ਦਾ ਸਫ਼ਰ ਰਿਹਾ, ਕਿਵੇਂ ਕਿਵੇਂ ਜੋ ਸਾਡੇ ਤਜਰਬੇ ਹੋਏ ਨੇ ਉਹਦੇ ਵਿੱਚ, ਖੱਟੀਆਂ ਮਿੱਠੀਆਂ ਬਹੁਤ ਸਾਰੀਆਂ ਯਾਦਾਂ ਹਰ ਟੂਰ ਦੇ ਵਿੱਚ ਹੁੰਦੀਆਂ, ਲੇਕਿਨ ਉਸ ਟੂਰ ਦੇ ਵਿੱਚ ਵੀ ਬਹੁਤ ਸਾਰਾ ਇਹਦੇ ਵਿੱਚ ਸਾਡੀਆਂ ਇੱਦਾਂ ਦੀਆਂ ਯਾਦਾਂ ਹੈ ਜਿਹੜੀਆਂ ਹਮੇਸ਼ਾ ਯਾਦ ਰਹਿਣਗੀਆਂ। ਅਤੇ ਮੈਨੂੰ ਹੁਣ ਪਤਾ ਲੱਗਾ ਜੀ, ਤੁਸੀਂ ਇੱਕ ਹੁਣ ਟੂਰ ਲਾ ਕੇ ਆਏ, ਉਹ ਕਿਹੜੀ ਕੰਟਰੀ 'ਚ ਲਾ ਕੇ ਆਏ ਹੋ? ਹਾਂਜੀ, ਮੈਂ ਯੂਕੇ ਗਿਆ ਸੀਗਾ, ਅਤੇ ਨਹੀਂ ਮੈਂ ਸੁਣਿਆ ਇੰਗਲੈਂਡ 'ਚ ਗਿਆ ਸੀ। ਉਹ ਯੂਕੇ ਦੇ ਨਾਲੇ ਇੰਗਲੈਂਡ ਪੈਂਦਾ ਨਾ, ਨਾਲ ਹੀ ਆ ਉਹਦੇ। ਠੀਕ ਹੈ ਜੀ, ਉਹ ਵੀ ਭਾਜੀ ਹੁਣਾਂ ਦਾ ਟੂਰ ਬਹੁਤ ਵਧੀਆ ਰਿਹਾ। ਅਤੇ ਬਾਈ ਸੁਲਤਾਨ ਭਾਜੀ ਹੁਣ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਪਾਪਾ ਦੇ ਨਾਲ ਟੂਰ 'ਤੇ ਕਦੀ ਗਏ ਹੋ? ਜੀ ਹਾਂਜੀ। ਕਿਹੜੀ ਕੰਟਰੀ 'ਚ? ਜੀ ਆਪਾਂ ਇਕੱਠੇ ਗਏ ਸੀ ਜੀ ਗ੍ਰੀਸ। ਉਹੀ ਮੈਂ ਕਹਿਣ ਲੱਗਾ ਜੀ, ਅਸੀਂ ਗ੍ਰੀਸ ਹੀ ਗਏ ਸੀ, ਇਹ ਵੀ ਨਾਲ ਹੀ ਗਏ ਸੀ, ਪਰ ਉਸ ਤੋਂ ਇਲਾਵਾ ਕੋਈ ਟੂਰ ਕੱਢਿਆ ਹੋਵੇ ਜਾਂ ਆਉਣ ਵਾਲਾ ਸਮਾਂ ਜਾਂ ਤੁਸੀਂ ਅਜੇ ਉਹ ਟੂਰ ਦੀ ਤਿਆਰੀ ਕੀਤੀ ਹੋਵੇ ਜਾਂ ਇੱਕ ਡ੍ਰੀਮ ਸੁਪਨਾ, ਹੈ ਨਾ, ਸੁਪਨਾ ਕਹਿ ਦਈਏ ਕਿ ਅਜੇ ਦੇਖਿਆ ਵਾ ਵੀ ਆਹ ਮੇਰਾ ਪੂਰਾ ਹੋਣਾ ਚਾਹੀਦਾ ਸੁਪਨਾ, ਪਾਪਾ ਦੇ ਨਾਲ ਹੀ ਹੋਵੇ ਪੂਰਾ ਸੁਪਨਾ ਉਹ? ਜੀ ਜ਼ਰੂਰ ਸੋਚਿਆ ਵੀ ਅਸੀਂ ਕਰ ਦਿਓ ਸ਼ੇਅਰ ਫਿਰ। ਚਲੋ ਕਰ ਦਿੰਦੇ ਜੀ, ਤੁਸੀਂ ਕਹਿੰਦੇ ਅਤੇ ਫਿਰ ਆਪਾਂ ਸਾਰੇ ਇਹੀ ਸੋਚਿਆ ਵੀ ਇਕੱਠੇ ਕੈਨੇਡਾ ਜਾਈਏ ਜੀ। ਕੈਨੇਡਾ ਲਓ ਜੀ, ਅਤੇ ਕੈਨੇਡਾ ਵਾਲਿਓ ਫਿਰ ਅਸੀਂ ਬਹੁਤ ਜਲਦ ਆ ਰਹੇ ਹਾਂ। ਅਤੇ ਥੋੜ੍ਹਾ ਜਿਹਾ ਤੁਸੀਂ ਵੀ ਭਾਜੀ ਮਤਲਬ ਗਾਇਕੀ ਵੱਲ ਧਿਆਨ ਦਿੱਤਾ, ਥੋੜ੍ਹਾ ਜਿਹਾ ਗਾ ਕੇ, ਹੈ ਨਾ, ਜਾਂ ਚੰਦ ਲੈਣਾ ਕੋਈ ਵੀ, ਆਪਣੇ ਪਾਪਾ ਦੀਆਂ ਸੁਣਾ ਦਿਓ। ਇਹਨਾਂ ਸਾਹਮਣੇ ਤਾਂ ਜੀ ਗਾਉਣਾ ਔਖਾ ਹੀ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹਨਾਂ ਨੇ ਵੀ ਉਸ ਸਮੇਂ ਆਪਣੇ ਪਾਪਾ ਦੇ ਸਾਹਮਣੇ ਗਾਇਆ ਸੀ ਜੀ। ਇਹ ਇੱਕ ਬੜਾ ਫਕਰ ਹੁੰਦਾ ਜੀ ਜਦੋਂ ਬੱਚਾ ਆਪਣਾ ਸਾਡੇ ਸਾਹਮਣੇ ਗਾ ਰਿਹਾ, ਅਤੇ ਜੇ ਕਦੋਂ ਉੱਥੇ ਗਲਤੀ ਗੁਲਤੀ ਉਹ ਬੰਦਾ ਟੋਕ ਵੀ ਦਿੰਦਾ, ਹੈ ਨਾ, ਅਤੇ ਇਹੀ ਸ਼ਿਕਸ਼ਾ ਗੁਰੂ ਨੇ ਤੁਹਾਡੇ, ਔਰ ਤੁਸੀਂ ਇਹਨਾਂ ਸਾਹਮਣੇ ਬੇਝਿਜਕ ਹੋ ਕੇ ਗਾਓ। ਅਸਲ ਵਿੱਚ ਗੱਲ ਇਹ ਆਪਣੇ ਚਾਚਾ ਜੀ ਕਿ ਜਦੋਂ ਨਾ ਆਪਾਂ ਕੱਚੇ ਭਾਂਡੇ ਨੂੰ ਠੋਰ ਦਿੰਦੇ ਹਾਂ ਅਤੇ ਉਹਦੀ ਆਵਾਜ਼ 'ਚੋਂ ਪਤਾ ਲੱਗ ਜਾਂਦਾ ਵੀ ਕਿਤੇ ਕੱਚ ਹੈ, ਠੀਕ ਨਹੀਂ, ਅਤੇ ਮੈਂ ਇਸੇ ਕਰਕੇ ਹਾਲੇ ਇੰਡਸਟਰੀ ਵਿੱਚ ਅਜੇ ਇਹਨੂੰ ਲਾਂਚ ਨਹੀਂ ਕੀਤਾ ਕਿ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਸੰਗੀਤ ਦੀ ਤਾਲੀਮ ਜਿਹੜੀ ਦਿੱਤੀ ਜਾਵੇ ਤਾਂ ਕਿ ਥੋੜ੍ਹਾ ਪੱਕ ਜਾਵੇ, ਪੱਕਣ ਤੋਂ ਬਾਅਦ ਫਿਰ, ਨਹੀਂ ਤਾਂ ਲੋਕ ਕਹਿਣਗੇ ਉਦਾਹਰਣਾਂ ਤਾਂ ਅਸੀਂ ਵੀ ਜਿਵੇਂ ਕਹਿੰਦੇ ਹਾਂ, ਮੈਂ ਹੁਣੇ ਕਹਿ ਕੇ ਹਟਿਆ ਕਿ ਪਹਿਲਾਂ ਲੋਕ ਸਿੱਖਦੇ ਸੀ ਫਿਰ ਗਾਉਂਦੇ ਸੀ, ਹੈ ਨਾ ਜੀ, ਅੱਜ ਕੱਲ੍ਹ ਲੋਕ ਪਹਿਲਾਂ ਗਾਉਣ ਲੱਗ ਪੈਂਦੇ ਆ ਬਾਅਦ ਵਿੱਚ ਸਿੱਖਣ ਲੱਗ ਪੈਂਦੇ ਆ। ਬਹੁਤ ਵਧੀਆ ਜੀ, ਅਜੇ ਸਿਰਫ ਤਿਆਰੀ ਹੋ ਰਹੀ ਹੈ ਅਤੇ ਗੱਲਾਂ ਬਾਤਾਂ ਇੱਦਾਂ ਚੱਲਦੀਆਂ ਰਹਿਣਗੀਆਂ, ਔਰ ਅਗਲੇ ਪ੍ਰੋਗਰਾਮ 'ਚ ਅਸੀਂ ਫਿਰ ਤੁਹਾਡੇ ਸਾਹਮਣੇ ਨਵੀਂ ਸ਼ਖਸੀਅਤ ਦੇ ਨਾਲ ਆਵਾਂਗੇ। ਅਤੇ ਸਾਨੂੰ ਦਿਓ ਇਜਾਜ਼ਤ ਜੀ, ਥੈਂਕ ਯੂ, ਸਾਡੇ ਵਿਹੜੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਵੈਲਕਮ ਕਰਦੇ ਹਾਂ ਜੀ ਇੱਕ ਵਾਰੀ ਫਿਰ ਤੁਹਾਡਾ, ਬਹੁਤ ਬਹੁਤ ਕੋਟ ਕੋਟ ਧੰਨਵਾਦ ਜੀ, ਥੈਂਕ ਯੂ, ਸ਼ੁਕਰੀਆ। ਦੇਖਦੇ ਰਹੋ ਜੀ ਸਾਡਾ ਬਹੁਤ ਹੀ ਪਿਆਰਾ ਪ੍ਰੋਗਰਾਮ ਸਾਡੇ ਵਿਹੜੇ। ਵਿਹੜੇ।